खालसा वाहिगुरू जी की फतेह। मेरा नाम सरजीत कौर डॉक्टर करतार सिंह पिंड रकवा ਦੀ ਰਹਿਣ ਵਾਲੀ ਹਾਂ। ਮੈਂ ਬਹੁਤ ਮੁਸ਼ਕਿਲ ਗਰੀਬੀ ਵਿੱਚ ਰਹਿ ਰਹੀ ਸੀ ਅਤੇ ਤੰਗੀ ਬਹੁਤ ਜ਼ਿਆਦਾ ਸੀ, ਜਗ੍ਹਾ ਥੋੜ੍ਹੀ ਹੋਣ ਕਰਕੇ। ਅਤੇ ਇਹਨਾਂ ਵੀਰ ਜੀ ਹੁਣਾਂ ਨੇ ਮੇਰੀ ਮਦਦ ਕੀਤੀ। ਹੁਣ ਸਾਨੂੰ ਇਹਨਾਂ ਨੇ 2 ਕਮਰੇ ਬਣਾ ਕੇ ਦਿੱਤੇ ਖੁੱਲ੍ਹੇ ਅਤੇ 1 ਰਸੋਈ ਬਣਾ ਕੇ ਦਿੱਤੀ ਬਹੁਤ ਵਧੀਆ, ਅਤੇ ਵਿਹੜਾ ਬਹੁਤ ਖੁੱਲ੍ਹਾ। ਅਸੀਂ ਬਹੁਤ ਵਧੀਆ ਇੱਧਰ ਖੁਸ਼ੀ ਜੀਵਨ ਭਰਿਆ ਬਤੀਤ ਕਰ ਰਹੇ। ਸੈਫ ਕਨੇਡਾ ਸਿੱਖ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਪੁਮਾਰ ਗੁਰਨਾਮ ਸਿੰਘ ਮੁਸ਼ਕਿਲਾਂ ਮੈਂ ਕੱਢਦਾ ਵਾਹਿਗੁਰੂ ਜੀ ਦਾ ਆਸਰਾ ਓਟ ਆਸਰਾ ਤੱਕ ਕੇ ਮੈਂ ਮੁਸ਼ਕਿਲਾਂ ਬਹੁਤ ਝੱਲੀਆਂ। ਅਤੇ ਉਸ ਤੋਂ ਬਾਅਦ ਮਕਾਨ ਜਦੋਂ ਡਿੱਗ ਪਿਆ ਸੀਗਾ, ਮਕਾਨ ਮੁਸ਼ਕਿਲਾਂ ਪੈਂਦੀਆਂ ਅਤੇ ਮਕਾਨ ਡਿੱਗ ਪਿਆ ਸੀਗਾ। ਫਿਰ ਮੈਨੂੰ ਮਕਾਨ ਡਿੱਗਾ 1 ਸਾਲ ਮੈਂ ਕਿਸੇ ਦੇ ਮਕਾਨ ਦੇ ਵਿੱਚ ਬੈਠਾ ਰਿਹਾ ਪਰਿਵਾਰ ਨੂੰ ਲੈ ਕੇ 5 ਮੈਂਬਰਾਂ ਨੂੰ। ਅਤੇ ਫਿਰ ਉਸ ਤੋਂ ਬਾਅਦ ਮੈਨੂੰ ਕਨੇਡਾ ਵਾਲੇ ਸਾਹਿਬ ਕਨੇਡਾ ਵਾਲੇ ਮੈਨੂੰ ਖਾਲਸਾ ਜੀ ਵੀਰ ਜੀ ਮਿਲੇ। ਉਸਨੇ ਮੇਰੀ ਬਾਂਹ ਫੜ ਕੇ ਮੇਰਾ ਮਕਾਨ ਬਣਾ ਕੇ ਮੈਂ ਦਿੱਤਾ। ਫਿਰ ਪਰਿਵਾਰ ਦਾ ਉਹਨਾਂ ਆਸ਼ੀਰਵਾਦ ਦਿੱਤੇ। ਪਰਿਵਾਰ ਨੂੰ ਗੁਰਨਾਮ ਸਿੰਘ ਪਰਿਵਾਰ ਨੂੰ ਲੈ ਕੇ ਇੱਥੇ ਬੈਠ ਸਾਹਿਬ ਕਨੇਡਾ ਵਾਲਿਆਂ ਦਾ ਮੈਂ ਸ਼ੁਕਰਗੁਜ਼ਾਰ ਕਰਦਾ। ਉਹਨਾਂ ਨੇ ਮਕਾਨ ਪਾ ਦਿੱਤਾ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।